उस तो बाद साड़ी माता रह गई बाहर। सानू नहीं सी पता इन्हां ने कली नूं देख के सारे ने टब्बर ने हाथी पै गए, इन्हां दे बच्चे बुच्चे भी सारे इन्हां ने साडे कोल असीं तां अंदर वड़ गए सीगे, पर असीं शांति नाल बैठे रहे। एस एच ओ साहब कहिंदे वी सवेरे तुहानूं सारिआं नूं बुलाया जाएगा, तुसीं सवेरे सारे आ जाओ, पर सानू नहीं पता साडी माता जी नूं इदां मारिआ जाएगा। देख सकते हो कि नीटू शटर वाले रो रहे ने। आपां सरकार को चाहते हैं कि इन्हां नूं इत्थों दे बंदिआं नूं इत्थों दीआं जनानियां नूं सख्त तों सख्त सजा दित्ती जावे। शटरा वाले का अपने पड़ोसियों के साथ पंगा पड़ गया। नीटू ने पड़ोसियों पर आरोप लगाया कि उन लोगों ने उसकी मां पर हमला किया है, साथ ही उसने कहा कि इन लोगों के पीछे कुछ लीडरों का हाथ है। इस दौरान टिया से बातचीत करते हुए नीटू रो पड़े। नीटू ने कहा कि उन्होंने पुलिस को रिपोर्ट दे दी है, उन्होंने प्रशासन से मांग की कि जिन्होंने उनकी मां पर हमला किया है उन पर सख्त से सख्त कार्रवाई होनी चाहिए। एस एच ओ साहब फोन किया, 8 नंबर डिवीजन वाले आए थे, पहले तो अंदर वाड़ गए, साड़ी माता बाहर बैठी थी, ते माता कहते तो देख लांगे, माता फिर खड़ी होगी, मिंटू ते बिक्की है, दोने रिश्तेदार नहीं साडे गुआंढी है जी। अच्छा। ते इन्हां ने जी इन्हां दी जनानियां ने ते इन्हां ने मौका देख के मेरे माता दी हिक दे विच लत्तां मारियां ते वाल वूल सारे खिलार दिते इन्हां ने। नीटू दी लड़ाई झगड़े दा कारण की है? कारण ते कुछ नहीं सीगा जी, कारण ते आपां इन्हां ने जदों इन्हां ने मकान बनाया सी असीं उदों कुछ नहीं कीता, साडा मकान बनिया माड़ा जिहा घर बनाया ते उह इन्हां नूं देख के जलस हो रही सीगी। एक कदी कहिंदे आ जी साडा फलाना बंदा वाकफ वा, कदी कहिंदे टिंगड़ा बंदा वाकफ वा, कदी किसे पार्टी दे दबाव विच आ, ते मैं डरदा नहीं गा जे सच्चा सच वा, सच दे नाल खड़े आ सी, ते जे इन्हां ने इदां दा काम कीता वा तां हुण असीं प्रशासन नूं कानून नूं देखणा वा कि सवेरे कमिश्नर साहब की साडे वास्ते की फैसला सुणदे ते इन्हां वास्ते की जे की अज घटना होई की सारी की गलबात की होई। देखो जी बहस होंदी सी बड़ी, साडे कोल वीडियो ऑडियो बड़ी है, ते बहस विच मैं नहीं सीगा, मैं उन्होंने कहा भी बैफ आके आप फिर उदू आए, मैं यार तुम जी गल करनी आप थाने बैठ गल करा, आप लड़ाई झगड़े नहीं करने, वो कहते जे है वो है बड़ी सारे सानू अंदर वड़ गए। तो उस तो बाद साडी माता रह गई बाहर, सानू नहीं सी पता इन्हां ने कली नूं देख के सारे ने टब्बर ने हाथी पै गए, इन्हां दे बच्चे बुच्चे भी सारे इन्हां ने साडे कोल असीं तां अंदर वड़ गए सीगे, भला असीं शांति नाल बैठे रहे। एस एच ओ साहब कहिंदे वी सवेरे तुहानूं सारिआं नूं बुलाया जाएगा ते तुसीं सवेरे सारे आयो जी, पर सानूं नहीं पता साडी माता जी नूं इदां मारिआ जाएगा। ते अज मैनूं देख के बड़ा रोणा आ रिहा कि अज साडा कानून साडा सिस्टम किथे गिआ वा, जे अज साडे मावां भैणां नूं इदां हत्थ पाणगे लोक ते कल इह की करनगे। इहनां दी पावरां जां इहनां दे मगर जिहड़ियां पॉलिटिक्स पावरां हैगीआं उह मिट्टी कीतीआं जाण, कीड़ी पॉलिटिक्स कीड़ी पॉलिटिकली बंदिआं दे नाल। देखो मैनूं नहीं पता सीधा ਕਿਹੜੀ ਪਾਵਰ ਹੈਗੀ ਪਰ ਜਿਹੜੀ ਵੀ ਹੈਗੀ ਆ। ਦੇਖ ਸਕਦੇ ਹੋ ਕਿ ਨੀਟੂ ਸ਼ਟਰ ਵਾਲੇ ਰੋ ਰਹੇ ਨੇ। ਆਪਾਂ ਸਰਕਾਰ ਕੋਲ ਚਾਹੁੰਦੇ ਹਾਂ ਕਿ ਇਹਨਾਂ ਨੂੰ ਇੱਦਾਂ ਦੇ ਬੰਦਿਆਂ ਨੂੰ ਇੱਦਾਂ ਦੀਆਂ ਜਨਾਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਡੀ ਮਾਤਾ ਨੇ ਤੁਸੀਂ ਲੋਅ ਐਂਡ ਆਰਡਰ ਨੂੰ ਕਿਵੇਂ ਦੇ ਦਿਓ ਜਲੰਧਰ ਦੇ, ਜਿੱਦਾਂ ਤੁਸੀਂ ਕਿੰਨੇ ਕੀ ਦਿਨੋ ਦਿਨ ਬੰਦਾ ਜਾਇਆ। ਦੇਖੋ ਐਸ ਐਚ ਓ ਸਾਹਿਬ ਆਏ ਸੀ ਅੰਦਰ ਵੜ ਗਿਆ ਸੀ, ਉਹਨਾਂ ਦੀ ਗੱਲ ਮੰਨ ਕੇ ਸਾਰਾ ਕੁਝ ਠੀਕ ਕੀਤਾ, ਪਰ ਇਹਨਾਂ ਦਾ ਮਤਲਬ ਨਹੀਂ ਬੰਦਾ ਸਾਡੀ ਮਾਤਾ ਜੀ ਦਾ ਹੱਥੀ ਪੈਣ ਦਾ। ਤੁਹਾਡੇ ਘਰ ਦੇ ਅੰਦਰ ਵੜੇ ਬੰਦੇ ਜਿਹਨੇ ਹਮਲਾ ਕੀਤਾ? 4-5 ਜਣੇ ਜੀ, ਨਾਮ ਦੱਸ ਸਕਦੇ ਹੋ ਉਹਨਾਂ ਦੇ? ਇਹਨਾਂ ਦਾ ਇੱਕ ਦਾ ਨਾਮ ਮਿੰਟੂ ਆ, ਉਹ ਵੱਡਾ ਭਰਾ ਮਿੰਟੂ ਆ, ਵਿੱਕੀ ਇੱਕ ਮੋਨਿਕਾ ਵਾ, ਤੇ ਇੱਕ ਉਹਦੀ ਛੋਟੀ ਵੋਟੀ, ਉਹਨਾਂ ਦੇ ਨਾਂ ਨਹੀਂ ਪਤਾ ਮੈਨੂੰ ਉਹਦਾ, ਤੇ ਲੇਕਿਨ ਉਹ ਹੈ ਕਿ ਸੱਚਾਈ ਹੈ ਜੀ। ਦੇਖੋ ਇੱਦਾਂ ਨਹੀਂ ਹੁਣ ਜਿਹੜਾ ਗਰੀਬ ਬੰਦੇ ਧਕਾਉਂਦਾ ਵਾ ਹਰ ਵਾਰੀ, ਇਹ ਗਲਤ ਗੱਲ ਹੈ ਜੀ। ਇਹ ਮੈਂ ਪ੍ਰਸ਼ਾਸਨ ਤੋਂ ਪਹਿਲਾਂ ਵੀ ਇੱਦਾਂ ਹੋਇਆ ਜੀ, ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਹਦੇ ਕੋਲ ਜ਼ਿਆਦਾ ਪੈਸਾ ਹੋਇਆ ਜਾਂ ਜਿਹਦੇ ਲਿੰਕ ਇੱਦਾਂ ਦੇ ਬਦਮਾਸ਼ਾਂ ਨਾਲ ਹੈਗੇ ਜਾਂ ਕਿਸੇ ਪੋਲਿਟਿਕਸ ਨਾਲ ਹੈਗੇ ਆ, ਤੇ ਉਹਦਾ ਭਰਾ ਛੋਟਾ ਡੋਡੇ ਵੇਚਦਾ ਜੀ। ਸਾਡੇ ਕੋਲ ਲੜਾਈ ਨਹੀਂ ਸੀਗੀ, ਸਾਡੇ ਭਰਾ ਕੋਲ ਪੈਸੇ ਸੀਗੇ, ਉਹਨੇ 4 ਕਮੇਟੀ ਚੁੱਕੀਆਂ ਸੀਗੀਆਂ, ਅਤੇ ਉਸ ਬੰਦੇ ਨੇ ਆਪਣਾ ਘਰ ਬਣਾਇਆ, ਉਹਨੇ ਜਲਸ ਵਾਸਤੇ ਕਿ ਇਹ ਜਿਹੜਾ ਘਰ ਤੁਸੀਂ ਬਣਾਇਆ ਤੁਸੀਂ ਇੱਦਾਂ ਕੋਈ ਕੀਤਾ ਉੱਦਾਂ ਕੀਤਾ। ਮੈਂ ਆਪਣੇ ਭਰਾ ਨੂੰ ਸਮਝਾਇਆ, ਮੈਂ ਕਿਹਾ ਇਹ ਲੜਾਈ ਨਹੀਂ ਕਰਨੀ, ਆਹ 3 ਦਿਨ ਹੋ ਗਿਆ ਰਿਪੋਰਟ ਕੀਤੀ ਹੈ ਜੀ, ਸਾਡੇ ਡਿਵੀਜ਼ਨ ਨੰਬਰ 8 ਦੇ ਵਿੱਚ ਫਕੀਰ ਚੰਦ ਜੀ ਹੈਗੇ ਉੱਥੇ, ਉਹਨਾਂ ਕੋਲ ਰਿਪੋਰਟ ਕਰਕੇ ਆਇਆ। ਮੈਂ ਕਿਹਾ ਸਰ ਸਾਡਾ ਬੈਠ ਕੇ ਮੈਟਰ ਕਰ ਦਿਓ, ਅਸੀਂ ਨਹੀਂ ਲੜਨਾ ਅਸੀਂ ਲੜਨਾ ਨਹੀਂ ਚਾਹੁੰਦੇ, ਅਤੇ ਨਾ ਅਸੀਂ ਚਾਹੁੰਦੇ ਲੜਾਈ। ਅੱਜ ਹਾਲਾ ਲਾਲਾ ਕਰ ਦਿੱਤੀ, ਬੰਦੇ ਬੁਲਾਉਂਗੇ, ਜੇ ਕਰ ਦੂੰਗੇ ਵੋ ਕਰ ਦੂੰਗੇ ਜੀ। ਦੋਨੇ ਭਰਾ ਆ ਗਏ ਜੀ, ਇੱਕ ਭਰਾ ਜਿਹੜਾ ਉਹਨਾਂ ਡੋਡੇ ਖਾਂਦਾ ਔਰ ਵੇਚਦਾ ਵੀ ਹੈਗਾ, ਇਹ ਦੇ ਦੋ ਇਲਾਜ ਕਰਾ ਲਓ ਜਾਂ ਕਈ ਚੋਰੀਆਂ ਦੇ ਕੇਸ 'ਚ ਵੀ
ਬਰੀ ਹੋ ਚੁੱਕੇ, ਮਤਲਬ ਕਿ ਪੈਸੇ ਦੇ ਕੇ ਛੁੱਟ ਜਾਂਦੇ ਆ। ਹਰ ਵਾਰੀ ਕੋਈ ਨਾ ਕੋਈ ਸਕੀਮ ਲਾਉਂਦੇ ਆ, ਕੋਈ ਲੀਡਰ ਹੁੰਦਾ, ਕੋਈ ਸਿਆਸਤ ਵਾਲਾ ਬੰਦਾ ਹੁੰਦਾ ਇਹਨਾਂ ਤੋਂ, ਇਹ ਬੇੜਾ ਗਰਕ ਕਰਕੇ ਕੌਣ ਲੀਡਰ ਸਿਆਸਤ ਵਾਲਾ ਬੰਦਾ ਇਹਨਾਂ ਦਾ ਮਗਰ ਕਿਹੜਾ ਲੀਡਰ ਆ, ਕਿਹੜਾ ਸਿਆਸੀ ਲੀਡਰ ਆ? ਮੇਰੀ ਗੱਲ ਦਾ ਜਵਾਬ ਦਿਓ, ਕਿੰਨੇ ਹਮਲਾ ਕੀਤਾ ਤੁਹਾਡੇ ਤੇ, ਤੁਹਾਡੇ ਭਰਾ ਨੇ ਜਾਂ ਕੋਈ ਹੋਰ? ਉਹਦੇ ਦੇਖੋ ਜੀ, ਸਾਡੀ ਮੈਂ ਜਦੋਂ SHO ਸਾਹਿਬ ਆਏ ਸੀਗੇ, ਇਹਨਾਂ ਨੇ ਸਾਡੇ 'ਤੇ ਹਮਲਾ ਕੀਤਾ ਉਹਨਾਂ ਨੇ। ਕਿੰਨੇ ਕੀਤਾ ਸਰ? ਮੈਂ ਜੋ ਸਾਡੇ ਨਾਲ ਦੇ ਗੁਆਂਢੀਆਂ ਨੇ, ਗੁਆਂਢੀ ਨੇ ਕੀ ਨਾਮ ਉਹਨਾਂ ਨੇ ਕੀਤਾ, ਉਹਨਾਂ ਨੇ ਜਦੋਂ ਹਮਲਾ ਕੀਤਾ ਸਾਡੇ, ਨਾਮ ਕੀ ਹੈ ਜੀ ਉਹਨਾਂ ਦਾ? ਉਹਨਾਂ ਦਾ ਮਿੰਟੂ ਹੈ ਤੇ ਵਿੱਕੀ ਆ ਜੀ। ਕਿੱਥੇ ਰਹਿਣ ਵਾਲੇ ਨੇ? ਮਹੱਲਾ ਸ਼ਾਹ ਸਿਕੰਦਰ ਦੇ ਵਿੱਚ ਜੀ। ਅੱਛਾ ਜੀ। ਅਤੇ ਮਹੱਲਾ ਸ਼ਾਹ ਸਿਕੰਦਰ ਦੇ ਵਿੱਚ ਰਹਿਣ ਵਾਲ ਮਹੱਲਾ ਸ਼ਾਹ ਸਿਕੰਦਰ ਦੇ ਵਿੱਚ ਰਹਿਣ ਵਾਲੇ ਜੀ, ਇਹ ਜਿਹੜੇ ਨਸ਼ਾ ਟਸਕਰ ਬੰਦੇ ਇੱਦਾਂ ਦੇ ਨਹੀਂ ਰਹਿਣੇ ਚਾਹੀਦੇ, ਆਪਾਂ ਤਾਂ ਇਹਦੇ ਖਿਲਾਫ ਖੜੇ ਹਾਂ ਜੀ। ਜੇ ਨਹੀਂ ਹੋਊਗਾ ਤਾਂ ਮੈਂ ਸਵੇਰੇ ਕਮਿਸ਼ਨ ਆਫਿਸ ਜਾ ਕੇ ਹਮਲਾ ਕੀਤਾ ਉਹਨਾਂ ਨੇ ਤੁਹਾਡੇ 'ਤੇ? ਉਹਨਾਂ ਨੇ ਸਾਡੇ ਮਾਤਾ ਨੂੰ ਧੱਕਾ ਦਿੱਤਾ ਵਾ ਬਹੁਤ ਜ਼ਿਆਦਾ। ਅਤੇ ਦੇਖੋ, ਆਪਣੇ ਕੋਲ ਲੜਾਈ ਨਹੀਂ ਕੋਈ ਰੰਜਿਸ਼ ਬਾਈ, 3 ਦਿਨ ਹੋ ਗਿਆ ਰਿਪੋਰਟ ਕੀਤੀ ਨੂੰ, ਆਪਾਂ ਤਾਂ ਪਿਆਰ ਨਾਲ ਸਹਿਮਤੀ ਨਾਲ ਗੱਲ ਕਰਨਾ ਚਾਹੁੰਦੇ ਸੀਗੇ, ਪਰ ਇਹਨਾਂ ਨੇ ਅੱਜ ਸਾਡੀ ਮਾਤਾ ਨੂੰ ਇਕੱਲੀ ਦੇ ਕੇ ਕੁੱਟਿਆ ਜੀ ਇਹਨਾਂ ਨੇ। ਇਹ ਗਲਤ ਗੱਲ ਕੀਤੀ ਜੀ। ਮੈਂ ਮੰਦਰ ਮੱਥਾ ਟੇਕਣ ਲਈ ਪੁਲਿਸ ਕੰਪਲੇਂਟ ਅਸੀਂ ਡਿਵੀਜ਼ਨ ਨੰਬਰ 8 'ਚ ਕੀਤੀ, SHO ਸਾਹਿਬ ਮੌਕੇ 'ਤੇ ਆਏ ਸੀਗੇ, ਸਾਰਿਆਂ ਨੂੰ ਅੰਦਰ ਵੜ ਕੇ ਗਏ ਜੀ। ਨੀਟੂ ਜੀ, ਹੁਣ ਪ੍ਰਸ਼ਾਸਨ ਕੋਲ ਕੀ ਮੰਗ? ਆਪਾਂ ਪਰਚਾ ਕਰ, ਜੋ ਕਾਰਵਾਈ ਬੰਦੀ ਕਰਾਓ ਯਾਰ, ਜੋ ਜੇ ਇੱਦਾਂ ਦੇ ਬੰਦੇ ਖੁੱਲ੍ਹੇ ਛੱਡੇ ਜਾਓਗੇ ਜਾਂ ਪਾਵਰਾਂ ਵਾਲੇ ਬੰਦੇ, ਜਾਂ ਮਗਰ ਕੋਈ ਲੀਡਰ ਬੋਲਦਾ ਉਹਨੂੰ ਫੜੋ ਯਾਰ, ਕਿਉਂ ਨਹੀਂ ਫੜਦੇ ਆਪਾਂ? ਬੋਲਦਾ ਨਹੀਂ ਕਿਹੜਾ, ਇਹ ਦੱਸਣਗੇ ਨਾ ਇਹ ਕਦੀ ਬਦਮਾਸ਼ਾਂ ਦੀ ਧਮਕੀ, ਉਹਦੀ ਲੀਡਰਾਂ ਦੀ ਧਮਕੀ ਹੈ, ਕਿਹੜੇ ਦੀ, ਕਿਹੜੇ ਲੀਡਰ, ਕਿਹੜੇ ਬਦਮਾਸ਼ਾਂ ਦੀ ਧਮਕੀ ਦਿੰਦੇ, ਉਹ ਲੀਡਰ ਸਾਰੇ ਆਪਾਂ ਖਿੱਚਣੇ ਆ, ਚਾਹੇ ਕੋਈ ਲੀਡਰ ਹੋਵੇ, ਆਪਾਂ ਨੂੰ ਡਰ ਨਹੀਂ, ਆਪਾਂ ਨਾ ਡਰਦੇ ਹਾਂ ਜੀ। ਬਸ ਆਪਾਂ ਨਹੀਂ ਡਰਾਂਗੇ, ਆਪਾਂ ਆ ਇਨਸਾਫ ਦੀ ਪੁਕਾਰ ਮੰਗਾਂਗੇ, ਨਹੀਂ ਹੋਊਗਾ ਤਾਂ ਧਰਨਾ ਦੇਵਾਂਗੇ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਕਹਿ ਦਿੰਦੇ ਜੀ। ਪਾਣੀ 3 ਸਾਲ ਤੋਂ, 2 ਸਾਲ ਤੋਂ ਉਹਨਾਂ ਦਾ ਘਰ ਬਣਿਆ ਹੋਇਆ ਅਤੇ ਮੇਰੇ ਦਰਵਾਜ਼ੇ ਦੇ ਅੱਗੇ ਆ ਰਿਹਾ ਸੀ ਲੈਟਰਿੰਗ ਵਾਲਾ ਪਾਣੀ, ਅੱਜ ਵੀ ਸਵੇਰੇ ਆਇਆ। ਮੈਂ ਬਹੁਤ ਪਰੇਸ਼ਾਨ ਸੀਗਾ ਅਤੇ ਮੈਂ ਆਪਣਾ ਘਰ ਬਣਾ ਕੇ ਅਤੇ ਹੁਣ ਗੰਦੇ ਪੈਰ ਲੈ ਕੇ ਅੰਦਰ ਤਾਂ ਨਹੀਂ ਜਾ ਸਕਦੇ ਸੀ। ਅਸੀਂ ਆਪਣੇ ਦਰਵਾਜ਼ੇ ਦੇ ਅੱਗੇ ਦੋ ਤਿੰਨ ਢਾਈ ਢਾਈ ਇੰਚੀ ਮਸਾਲਾ ਪਵਾ ਲਿਆ, ਸੀਮੈਂਟ ਲਗਵਾ ਲਿਆ, ਅਤੇ ਇਹ ਵਾਰ ਵਾਰ ਸੰਡੇ ਵਾਲੇ ਦਿਨ ਉਹਦੀ ਵਾਈਫ ਕਹਿੰਦੀ ਕਿ ਇਹ ਚਕਵਾ ਕੇ ਛੱਡਾਂਗੇ ਅਸੀਂ। ਅਤੇ ਇਸ ਤੋਂ ਬਾਅਦ ਉਹ ਆਪ ਆਇਆ, ਸ਼ਾਮ ਨੂੰ ਲੜਾਈ ਝਗੜਾ ਕਰਨ ਲੱਗ ਪਿਆ ਸਾਡੇ ਨਾਲ ਆ ਕੇ, ਮਿੰਟੂ ਟਾਲੀ ਵਾਲਾ ਅਤੇ ਉਹਦਾ ਭਰਾ, ਬਹੁਤ ਜ਼ਿਆਦਾ ਨਸ਼ਾ ਕਰਦਾ ਛੋਟਾ, ਅਤੇ ਮੇਰੇ ਨਾਲ ਲੜੋ ਆਪਾਂ ਕੁਛ ਨਹੀਂ ਲੜੇ। ਪੁਲਿਸ ਨੂੰ ਬੁਲਾਇਆ, ਗੱਲ ਕਰਾਈ, ਉਸ ਟਾਈਮ ਸ਼ਾਂਤ ਹੋ ਗਏ। ਫਿਰ ਪਰਸੋਂ ਇਹੀ ਗੱਲ ਹੋਈ, ਅੱਜ ਫਿਰ ਆਪਾਂ ਆਪਣੇ ਆਰਾਮ ਨਾਲ ਬੈਠੇ ਹਾਂ ਅਤੇ ਉੱਪਰ ਛੱਤ 'ਤੇ ਬੈਠੇ ਸੀਗੇ, ਨੀਚੇ ਆਓ ਮੇਰੇ ਨਾਲ, ਬਾਹਰ ਆਓ ਮਾਤਾ ਸਾਡੀ ਨੂੰ। ਪਰਸੋਂ ਵੀ ਇਹਨਾਂ ਨੇ ਧਮਕੀ ਦਿੱਤੀ, ਮੈਂ ਬੰਦੇ ਬੁਲਾਊਂਗਾ, ਮੈਂ ਬੰਦੇ ਬੁਲਾ ਕੇ ਅਤੇ ਤੁਹਾਡੇ ਬੱਚਿਆਂ ਨੂੰ ਮਰਵਾਵਾਂਗਾ। ਮੇਰੀ ਮਾਤਾ ਦੇ ਕੁਛ ਨਾ ਕਮਜ਼ੋਰ ਨੇ, ਟੈਨਸ਼ਨ ਬਹੁਤ ਜ਼ਿਆਦਾ ਜਲਦੀ ਲੈ ਲੈਂਦੇ ਨੇ, ਅਤੇ ਉਹਦੇ ਇੱਦਾਂ ਯਾਨੀ ਕਿ ਉਹਦੇ ਭਰਾ ਨੇ ਉਹਦੇ ਹਿੱਕ 'ਚ ਮੇਰੀ ਮੰਮੀ ਦੇ ਛਾਤੀ ਦੇ ਵਿੱਚ ਨਾ ਹੱਥ ਮਾਰਿਆ। ਪਰਸੋਂ ਦੇ ਕਹਿ ਰਹੇ ਮੈਨੂੰ ਮੇਰੇ ਬਹੁਤ ਜ਼ਿਆਦਾ ਦਰਦ ਹੋ ਰਹੀ, ਮੈਂ ਦਵਾਈ ਲੈ ਕੇ ਆਇਆ, ਮੰਮੀ ਨੂੰ ਨਾਲ ਲੈ ਕੇ ਗਿਆ। ਅੱਜ ਫਿਰ ਉਹ ਕਹਿੰਦੇ ਨੇ ਬੱਚੇ ਤੁਸੀਂ ਅੰਦਰ ਜਾਓ, ਤੁਸੀਂ ਜਾ, ਮੈਂ ਆਪਣੇ ਬੱਚੇ ਨੂੰ ਅੰਦਰ ਕਰ ਲਿਆ, ਸਾਰੇ ਮਹੱਲੇ ਵਾਲੇ ਗਵਾ। ਉਹ ਸਾਨੂੰ ਫਿਰ ਬਾਹਰ ਬੁਲਾ ਰਹੇ ਨੇ ਲੜਾਈ ਕਰਨ ਲਈ, ਮੇਰੇ ਕੋਲ ਵੀਡੀਓ ਵੀ ਹੈਗੀ।